ਜ਼ਿਲ੍ਹਾ ਦਿਹਾਤੀ ਪੁਲਿਸ ਦੇ ਐਸਐਸਪੀ ਸਤਿੰਦਰ ਸਿੰਘ ਦੀਆਂ ਹਦਾਇਤਾਂ ਤੇ 2 ਅਤੇ 3 ਜੂਨ ਦੀ ਦਰਮਿਆਨੀ ਰਾਤ ਨੂੰ ਬੀਐਸਐਫ ਅਤੇ ਥਾਣਾ ਲੋਪੋਕੇ ਪੁਲਿਸ ਨੇ ਇੱਕ ਜੁਆਇੰਟ ਆਪਰੇਸ਼ਨ ਦੌਰਾਨ ਬੀਪੀਓ ਕੱਕੜ ਵਿਖੇ ਸਰਚ ਕੀਤੀ ਗਈ। ਇਸ ਸਰਚ ਦੌਰਾਨ 5 ਕਿਲੋ 290 ਗ੍ਰਾਮ ਹੈਰੋਇਨ ਜੋ ਡਰੋਨ ਰਾਹੀਂ ਸੁੱਟੀ ਗਈ ਸੀ ਬਰਾਮਦ ਕੀਤੀ ਗਈ। ਥਾਣਾ ਲੋਪੋਕੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਦੇਖੋ ਜੀ, ਅੱਜ ਪੰਜਾਬ ਪੁਲਿਸ ਨੂੰ ਤੇ ਬੀਐਸਐਫ ਨੂੰ ਬਹੁਤ ਅੱਛੀ ਸਫਲਤਾ ਮਿਲੀ ਹੈ। ਪਿਛਲੇ ਦਿਨਾਂ ਤੁਹਾਨੂੰ ਪਤਾ ਹੈ ਡਰੋਨ ਦੀ ਮੂਵਮੈਂਟ ਕਾਫੀ ਜ਼ਿਆਦਾ ਸੀ, ਤੋ ਮਾਨਯੋਗ ਡੀਜੀਪੀ ਸਾਹਿਬ ਇੱਥੇ ਅੰਮ੍ਰਿਤਸਰ ਬੀਐਸਐਫ ਫਰੰਟਰ ਦੀ ਮੀਟਿੰਗ ਵੀ ਹੋਈ, ਉਹਦੇ ਵਿੱਚ ਕੁਝ ਪਲੈਨਿੰਗਸ ਬਣੀਆਂ। ਸੋ ਉਹਨਾਂ ਪਲੈਨਿੰਗ ਦੇ ਤਹਿਤ ਕੁਝ ਇੰਸਟਰਕਸ਼ਨਸ ਪੰਜਾਬ ਪੁਲਿਸ ਨੂੰ ਔਰ ਬੀਐਸਐਫ ਨੂੰ ਦਿੱਤੀਆਂ ਗਈਆਂ ਸੀ ਜੀ। ਉਸ ਸੰਬੰਧ ਵਿੱਚ ਇਹ ਹੋਇਆ ਸੀਗਾ ਕਿ ਸੈਕਿੰਡ ਲਾਈਨ ਆਫ ਡਿਫੈਂਸ ਦੇ ਕੋਈ ਨਾ ਕੋਈ ਇਨਕਰੀਜ਼ ਕੀਤੇ ਜਾਣ, ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਉਹ ਬਣਾਈਆਂ ਜਾਣ, ਲੋਕਾਂ ਦਾ ਸਾਥ ਲਿਆ ਜਾਵੇ, ਵਿਲੇਜ ਪੁਲਿਸ ਅਫਸਰਸ ਲਗਾਏ ਜਾਣ, ਔਰ ਸਪੈਸ਼ਲੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਸਾਨੂੰ ਜਿਹੜੇ ਬਾਰਡਰ ਦੇ ਪਿੰਡ ਨੇ ਉੱਥੇ ਇੱਕ ਇੱਕ ਥਾਣੇ ਦੇ ਵਿੱਚ 2-2 ਨਵੀਆਂ ਗੱਡੀਆਂ ਦਿੱਤੀਆਂ ਤਾਂ ਕਿ ਇਸ ਇਲਾਕੇ ਦੇ ਵਿੱਚ ਨਸ਼ੇ ਨੂੰ ਕੰਟਰੋਲ ਕੀਤਾ ਜਾ ਸਕੇ। ਜੋ ਮੋਰਨਿੰਗ ਅਰਲੀ ਮੋਰਨਿੰਗ ਅੱਜ ਕਰੀਬ 2:50 ਮਿੰਟ 'ਤੇ ਜਦੋਂ ਡਰੋਪਿੰਗ ਦੀ ਆਵਾਜ਼ ਆਈ ਸਾਨੂੰ, ਅਤੇ ਬੀਐਸਐਫ ਔਰ ਪੰਜਾਬ ਪੁਲਿਸ ਜਿਹੜੀ ਅੱਗੇ ਆਲਰੇਡੀ ਤੈਨਾਤ ਸੀ ਉੱਥੇ, ਇਮੀਡੀਏਟਲੀ ਇਹਨਾਂ ਨੇ ਇਲਾਕੇ ਨੂੰ ਕੋਡਨ ਕਰ ਲਿਆ, ਜਿਹੜੇ ਕਿ ਬੀਓਪੀ ਕੱਕੜ ਔਰ ਬੀਓਪੀ ਧਾਰੀਵਾਲ ਦੇ ਜਿਹੜੇ ਬੀਐਸਐਫ ਦੇ ਆਫਿਸਰ ਸੀ, ਮਿਸ ਮੁਕੇਸ਼, ਮਿਸ ਰਵੀ, ਉਹ ਵੀ ਨਾਲ ਆ ਗਏ, ਐਸਐਚਓ ਲੋਪੋਕੇ ਵੀ ਆ ਗਏ। ਇਸ ਤੋਂ ਇਲਾਵਾ ਜਿਹੜੇ ਸੈਕਿੰਡ ਲਾਈਨ ਆਫ ਡਿਫੈਂਸ ਦੀ ਸਾਡੇ ਕਮੇਟੀਆਂ 'ਚ ਕੁਛ ਮੈਂਬਰ ਸੀ ਉਹ ਵੀ, ਅਤੇ ਜਿਹੜੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਲੱਗੀਆਂ ਸੀਗੀਆਂ ਗੱਡੀਆਂ ਦੀਆਂ, ਜਿਹੜੀਆਂ ਕਿ ਬੀਐਸਐਫ ਦੇ ਨਾਲ ਰਲ ਕੇ ਪੈਟਰੋਲਿੰਗ ਕਰ ਰਹੇ ਸੀ, ਉਹ ਸਾਰੇ ਨੇ ਇਕੱਠੇ ਹੋ ਕੇ ਕੋਡਨ ਕਰ ਲਿਆ ਇਲਾਕੇ ਨੂੰ, ਅਤੇ ਸਰਚ ਅਭਿਆਨ ਸ਼ੁਰੂ ਕੀਤਾ। ਜੋ ਸਰਚ ਦੇ ਦੌਰਾਨ ਕਰੀਬ 5 ਕਿਲੋ 290 ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ ਹੈ, ਔਰ ਮੈਂ ਸਮਝਦਾ ਕਿ ਬੜੀ ਵੱਡੀ ਪ੍ਰਾਪਤੀ ਹੈ। ਉਹਦਾ ਰੀਜ਼ਨ ਕੀ ਹੈ ਕਿ ਇਹ ਜਿਹੜੀ ਐਕਸਰਸਾਈਜ਼ ਸ਼ੁਰੂ ਕੀਤੀ ਹੈ ਉਹਦੇ ਨਾਲ ਇਹ ਫਾਇਦਾ ਹੋਇਆ ਕਿ ਜਿਹੜੇ ਸਮਗਲਰ ਨੇ ਅਗਰ ਕਿਤੇ ਡਰੋਪਿੰਗ ਹੋ ਜਾਂਦੀ ਹੈ ਉਹਨਾਂ ਦਾ ਟੋਟਲੀ ਕੱਟ ਆਫ ਹੋ ਜਾਂਦਾ।